अस्सलाम वालेकुम, मैं डॉक्टर माहा अपने चैनल फूड और ਮੈਡੀਸਨ ਦੇ ਨਾਲ ਅੱਜ ਦੀ ਵੀਡੀਓ ਹੈ ਐਪੀਸਟੈਕਸਿਸ ਦੇ ਬਾਰੇ 'ਚ। ਐਪੀਸਟੈਕਸਿਸ ਜੋ ਹੈ ਉਹਨੂੰ ਆਮ ਜ਼ੁਬਾਨ 'ਚ ਤੁਸੀਂ ਆਖੋ ਕਿ ਨੱਕ 'ਚੋਂ ਜੋ ਖੂਨ ਨਿਕਲ ਆਉਂਦਾ ਹੈ, ਉਹਨੂੰ ਅਸੀਂ ਐਪੀਸਟੈਕਸਿਸ ਆਖੀਦਾ ਮੈਡੀਕਲ ਟਰਮੀਨੋਲੋਜੀ ਵਿੱਚ। ਔਰ ਇਸ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਕਿ ਜੋ ਨੱਕ 'ਚੋਂ ਖੂਨ ਨਿਕਲਦਾ ਉਹਦੀਆਂ ਕੀ ਵਜੂਹਾਤ ਹੋ ਸਕਦੀਆਂ ਨੇ, ਔਰ ਉਸ ਜੋ ਸਾਰੀਆਂ ਵਜੂਹਾਤ ਨੇ ਉਹਨਾਂ ਦਾ ਕਿਸ ਕਿਸ ਤਰ੍ਹਾਂ ਇਲਾਜ ਕੀਤਾ ਜਾ ਸਕਦਾ ਹੈ। ਐਪੀਸਟੈਕਸਿਸ ਮੈਡੀਕਲ ਟਰਮੀਨੋਲੋਜੀ ਜੋ ਅਸੀਂ ਇਸਤੇਮਾਲ ਕਰੀ ਦੀ ਨੋਜ਼ ਬਲੀਡਿੰਗ ਵਾਸਤੇ ਜਾਂ ਜੋ ਨੱਕ 'ਚੋਂ ਖੂਨ ਨਿਕਲਦਾ। ਸਭ ਤੋਂ ਪਹਿਲੇ ਦੇਖਦੇ ਹਾਂ ਕਿ ਜੋ ਨੱਕ 'ਚੋਂ ਖੂਨ ਆਉਂਦਾ ਉਹਦੀਆਂ ਕੀ ਵਜੂਹਾਤ ਹੋ ਸਕਦੀਆਂ ਨੇ। ਔਰ ਸਭ ਤੋਂ ਪਹਿਲੇ ਜਿਹੜੀ ਵਜ੍ਹਾ ਹੈ ਕਿ ਜੋ ਨੱਕ ਦੇ ਅੰਦਰ ਕੋਈ ਐਸਾ ਮਸਲਾ ਹੋ ਸਕਦਾ ਹੈ, ਖ਼ਾਸ ਤੌਰ 'ਤੇ ਉਹਦੀ ਜੋ ਹੱਡੀ ਹੁੰਦੀ ਹੈ, ਨੱਕ ਦੀ ਜੋ ਹੱਡੀ ਹੁੰਦੀ ਹੈ, ਇੱਕ ਤਾਂ ਸਾਨੂੰ ਜ਼ਰਾ ਉਹ ਸਖਤ ਵਾਲੀ ਪ੍ਰੋਪਰ ਹੱਡੀ ਹੁੰਦੀ ਹੈ, ਔਰ ਦੂਸਰਾ ਇੱਕ ਚੀਜ਼ ਹੁੰਦੀ ਹੈ, ਅਸੀਂ ਉਹਨੂੰ ਸੈਪਟਮ ਆਖੀਦਾ। ਅਗਰ ਇੱਧਰ ਤੁਸੀਂ ਦੇਖ ਰਹੇ ਹੋ ਤੇ ਇਹ ਜਿਹੜੀ ਨੱਕ ਦੀ ਹੱਡੀ ਹੈ, ਇੱਧਰ ਇਹ ਟੇੜੀ ਹੈ, ਇਹਨੂੰ ਅਸੀਂ ਸੈਪਟਲ ਡਿਫਾਰਮਿਟੀ ਜਾਂ ਡਿਵੀਏਸ਼ਨ ਆਖੀਦਾ। ਔਰ ਇੱਧਰ ਇਹੀ ਲੱਗ ਰਿਹਾ ਕਿ ਇਹਦੀ ਸਰਜਰੀ ਹੋਈ ਹੈ, ਜਿਹਨੂੰ ਅਸੀਂ ਰਾਈਨੋਪਲਾਸਟੀ ਵੀ ਆਖੀਦਾ। ਔਰ ਉਹਦੇ ਜ਼ਰੀਏ ਜਿਹੜੀ ਹੱਡੀ ਹੈ ਇਹਨੂੰ ਸਿੱਧਾ ਕਰ ਦਿੱਤਾ ਜਾਂਦਾ। ਲੇਕਿਨ ਅਗਰ ਇਹ ਸਿਚੁਏਸ਼ਨ ਹੋਏ ਜਿਹਦੇ 'ਚ ਇਹ ਕਿ ਤੁਹਾਡੀ ਹੱਡੀ ਜਿਹੜੀ ਹੈ ਥੋੜ੍ਹੀ ਟੇੜੀ ਹੋਏ ਨੱਕ ਦੀ, ਅਤੇ ਉਹਦੇ ਵਿੱਚ ਵੀ ਨੱਕ 'ਚੋਂ ਖੂਨ ਜਿਹੜਾ ਵੇ ਨਕਸੀਰ ਜੋ ਹੋ ਸਕਦੀ ਹੈ ਉਹ ਹੋ ਸਕਦੀ ਹੈ। ਇਹਦੇ ਇਲਾਵਾ ਇਹ ਵੇ ਕਿ ਅਗਰ ਤੁਹਾਨੂੰ ਕੋਈ ਇੰਜਰੀ ਹੋ ਜਾਏ, ਮਤਲਬ ਹੈ ਕਿ ਕੋਈ ਚੋਟ ਲੱਗ ਜਾਏ, ਜੈਸੇ ਬੱਚੇ ਨੇ ਖ਼ਾਸ ਤੌਰ 'ਤੇ ਅਗਰ ਆਪਸ ਵਿੱਚ ਲੜ ਰਹੇ ਨੇ, ਲੜਾਈ ਕਰ ਰਹੇ ਨੇ, ਅਤੇ ਉਹਦੇ ਦੌਰਾਨ ਕੀ ਹੋ ਸਕਦਾ ਕਿ ਬੱਚੇ ਕੋਈ ਅਗਰ ਨੱਕ 'ਤੇ ਕੋਈ ਕਿਸੇ ਨੂੰ ਪੰਚ ਕਰ ਦੇਣ ਅਤੇ ਉਹਦੇ ਨਾਲ ਵੀ ਕਿ ਨੱਕ 'ਚੋਂ ਖੂਨ ਨਿਕਲ ਸਕਦਾ। ਇਹਦੇ ਇਲਾਵਾ ਸਿਰਫ ਬੱਚੇ ਹੀ ਨਹੀਂ, ਜੋ ਬੜੇ ਹੁੰਦੇ ਨੇ ਉਹ ਵੀ ਅਗਰ ਇੱਕ ਦੂਸਰੇ ਨੂੰ ਪੰਚ ਕਰਨ ਨੱਕ 'ਤੇ ਡਾਇਰੈਕਟਲੀ, ਅਗਰ ਤੁਸੀਂ ਨੱਕ ਦੀ ਹੱਡੀ 'ਤੇ ਕਰ ਰਹੇ ਹੋ ਜਾਂ ਸੌਫਟ ਟਿਸ਼ੂ ਵੀ ਅਗਰ ਹਿੱਟ ਹੋ ਜਾਏ ਤਾਂ ਖੂਨ ਨਿਕਲ ਆ ਸਕਦਾ। ਇਹਦੇ ਇਲਾਵਾ ਕੀ ਹੁੰਦਾ ਕਿ ਉਹ ਸਾਰੇ ਲੋਕ ਜੋ ਕੋਕੇਨ ਦਾ ਇਸਤੇਮਾਲ ਕਰਦੇ ਨੇ, ਜੋ ਕਿ ਇੱਕ ਨਸ਼ੇ ਵਾਲੀ ਚੀਜ਼ ਹੈ, ਔਰ ਇਹ ਬੇਸਿਕਲੀ ਇਸਤੇਮਾਲ ਕਿਸ ਤਰ੍ਹਾਂ ਕਰਦੇ ਨੇ, ਇਹ ਇੱਕ ਸਫੇਦ ਰੰਗ ਦਾ ਇਸ ਤਰ੍ਹਾਂ ਦਾ ਪਾਊਡਰ ਹੁੰਦਾ ਹੈ। ਔਰ ਅਗਰ ਤੁਸੀਂ ਦੇਖ ਰਹੇ ਹੋ ਤਾਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਤਿੰਨੋਂ ਢੇਰ ਜਿਹਾ ਲਗਾਏ ਨੇ। ਇਹ ਬੇਸਿਕਲੀ ਇਸ ਤਰ੍ਹਾਂ ਲੈ ਕੇ ਨੋਟ ਅਤੇ ਉਹਦੇ ਜ਼ਰੀਏ ਇਸ ਤਰ੍ਹਾਂ ਇਹਦੇ ਹਿੱਸੇ ਬਣਾ ਕੇ ਅਤੇ ਆਪਣੇ ਨੱਕ ਦੇ ਜ਼ਰੀਏ ਉਹਨੂੰ ਅੰਦਰ ਲੈ ਕੇ ਜਾਂਦੇ ਨੇ, ਉਹਨੂੰ ਇਨਹੇਲ ਕਰਦੇ ਨੇ। ਬੇਸਿਕਲੀ ਇਹਨੂੰ ਇਨਸਫਲੇਸ਼ਨ ਵੀ ਆਖੀਦਾ। ਔਰ ਇਹਦੇ ਨਾਲ ਜਿਹੜੀ ਕੋਕੇਨ ਹੈ, ਇਹਦੇ ਨਾਲ ਹੁੰਦਾ ਬੇਸਿਕਲੀ ਕੀ ਹੈ ਕਿ ਜੋ ਨੱਕ ਦੀ ਜੋ ਅੰਦਰ ਵਾਲੀ ਸਰਫਸ ਹੈ ਉਹ ਬਹੁਤ ਜ਼ਿਆਦਾ ਡੈਮੇਜ ਹੋ ਜਾਂਦੀ। ਅਕਸਰ ਇਹਨਾਂ ਦੇ ਬਹੁਤ ਜ਼ਿਆਦਾ ਅਜੀਬ ਜਿਹੇ ਜੋ ਨਾ ਜ਼ਖਮ ਹੋਏ ਹੁੰਦੇ ਨੇ, ਉੱਪਰ ਅੰਦਰ ਵਾਲਾ ਜੋ ਹਿੱਸਾ ਹੁੰਦਾ ਬਹੁਤ ਜ਼ਿਆਦਾ ਖ਼ਰਾਬ ਹੋ ਜਾਂਦਾ, ਉਹਦੀ ਵਜ੍ਹਾ ਤੋਂ ਨੱਕ 'ਚੋਂ ਖੂਨ ਨਿਕਲਦਾ। ਇਹਦੇ ਇਲਾਵਾ ਉਹ ਸਭ ਲੋਕ ਜਿਨ੍ਹਾਂ ਨੂੰ ਹਾਈ ਬਲੱਡ ਪ੍ਰੈਸ਼ਰ ਦਾ ਮਸਲਾ ਹੁੰਦਾ ਹੈ, ਉਹਦੇ ਵਜ੍ਹਾ ਤੋਂ ਵੀ ਅਗਰ ਕਿਸੇ ਵਕਤ ਤੁਹਾਡਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਹਾਈ ਹੋ ਜਾਏ ਅਤੇ ਉਹਦੇ ਨਾਲ ਵੀ ਨੱਕ 'ਚੋਂ ਖੂਨ ਨਿਕਲ ਸਕਦਾ। ਇਹਦੇ ਇਲਾਵਾ ਅਗਰ ਤੁਹਾਨੂੰ ਰੈਸਪੀਰੇਟਰੀ ਟਰੈਕਟ ਦੇ ਇਨਫੈਕਸ਼ਨਸ ਨੇ, ਰੈਸਪੀਰੇਟਰੀ ਟਰੈਕਟ ਹੁੰਦਾ ਕਿ ਨੱਕ ਤੋਂ ਲੈ ਕੇ ਜੋ ਸਾਡੇ ਫੇਫੜਿਆਂ ਤੱਕ ਜਿਹੜਾ ਹੁੰਦਾ ਹੈ, ਸਾਰਾ ਇੱਕ ਪੂਰਾ ਟਰੈਕਟ ਬਣਿਆ ਹੁੰਦਾ ਹੈ, ਸਾਰਾ ਇੱਕ ਦੂਸਰੇ ਨਾਲ ਜੁੜਿਆ ਹੁੰਦਾ। ਇਸ ਸਾਰੇ ਰਾਸਤੇ ਦੇ ਵਿੱਚ ਉੱਪਰ ਔਰ ਨੀਚੇ ਜਿੱਥੇ ਜਿੱਥੇ ਇਨਫੈਕਸ਼ਨ ਹੋਏ ਅਤੇ ਉਹਦੀ ਵਜ੍ਹਾ ਤੋਂ ਅਕਸਰ ਇਹ ਕਿ ਤੁਹਾਡੇ ਨੱਕ 'ਚੋਂ ਖੂਨ ਆ ਸਕਦਾ। ਅਕਸਰ ਤੁਹਾਡੀ ਜਿਹੜਾ ਮਿਊਕਸ ਹੁੰਦਾ, ਜੋ ਥੂਕ ਵਗੈਰਾ ਹੁੰਦੀ, ਉਹਦੇ ਨਾਲ ਵੀ ਥੋੜ੍ਹਾ ਬਹੁਤ ਦੇਖਣ 'ਚ ਆ ਜਾਂਦਾ। ਔਰ ਕਾਮਨ ਜਿਹੜੇ ਇਨਫੈਕਸ਼ਨਸ ਹੁੰਦੇ ਨੇ ਉਹਦੇ ਹੁੰਦੀ, ਔਰ ਅਕਸਰ ਐਸੀ ਸਿਚੁਏਸ਼ਨ 'ਚ ਨੱਕ 'ਚੋਂ ਖੂਨ ਨਿਕਲ ਸਕਦਾ। ਇਸੇ ਤਰ੍ਹਾਂ ਅਗਰ ਸਾਈਨੋਸਾਈਟਸ ਹੈ, ਖ਼ਾਸ ਤੌਰ 'ਤੇ ਅਗਰ ਕ੍ਰੋਨਿਕ ਸਾਈਨੋਸਾਈਟਸ ਹੈ, ਬਹੁਤ ਲੰਬੇ ਅਰਸੇ ਤੋਂ ਚੱਲ ਰਿਹਾ, ਅਤੇ ਐਸੇ ਜੋ ਸਾਈਨੋਸਾਈਟਸ ਹੁੰਦੇ ਨੇ ਉਹਦੇ ਵਿੱਚ ਵੀ ਖੂਨ ਆ ਜਾਂਦਾ, ਖ਼ਾਸ ਤੌਰ 'ਤੇ ਅਗਰ ਉਹ ਇਨਫੈਕਸ਼ਨ ਹੋਇਆ ਹੋਏ ਉਹਦੇ 'ਤੇ। ਔਰ ਇਹਦੇ ਇਲਾਵਾ ਅਗਰ ਬ੍ਰੋਂਕਾਈਟਸ ਹੈ ਔਰ ਬਹੁਤ ਜ਼ਿਆਦਾ ਉਹਦੇ ਵਿੱਚ ਖਾਂਸੀ ਹੋ ਰਹੀ ਹੈ, ਅਕਸਰ ਐਸਾ ਹੁੰਦਾ ਕਿ ਅਗਰ ਤੁਸੀਂ ਬਹੁਤ ਜ਼ਿਆਦਾ ਜ਼ੋਰ ਨਾਲ ਖਾਂਸਦੇ ਹੋ ਤਾਂ ਜੋ ਫੇਫੜਿਆਂ ਦੇ ਅੰਦਰ ਛੋਟੀਆਂ ਛੋਟੀਆਂ ਨਾਲੀਆਂ ਹੁੰਦੀਆਂ ਨੇ ਉਹ ਬ੍ਰੇਕ ਕਰ ਜਾਂਦੀਆਂ ਨੇ, ਟੁੱਟ ਜਾਂਦੀਆਂ, ਅਤੇ ਉਹਦੀ ਵਜ੍ਹਾ ਤੋਂ ਥੋੜ੍ਹਾ ਬਹੁਤ ਖੂਨ ਨਿਕਲ ਸਕਦਾ। ਇਹਦੇ ਇਲਾਵਾ ਕੁਛ ਦਵਾਈਆਂ ਹੁੰਦੀਆਂ ਨੇ, ਖ਼ਾਸ ਤੌਰ 'ਤੇ ਐਂਟੀਕੋਗੂਲੈਂਟਸ, ਮਤਲਬ ਉਹ ਦਵਾਈਆਂ ਜੋ ਕਿ ਖੂਨ ਨੂੰ ਪਤਲਾ ਕਰਦੀਆਂ ਨੇ। ਐਸੀਆਂ ਦਵਾਈਆਂ ਜਿਹੜੀਆਂ ਨੇ ਉਹ ਖੂਨ ਉਹਦੀ ਵਜ੍ਹਾ ਤੋਂ ਖੂਨ ਨਿਕਲ ਸਕਦਾ, ਖ਼ਾਸ ਤੌਰ 'ਤੇ ਨੱਕ 'ਚੋਂ। ਉਹਦੇ 'ਚੋਂ ਐਸਪਰੀਨ ਹੁੰਦੀ ਹੈ, ਔਰ ਇਹਦੇ ਇਲਾਵਾ ਵਾਰਫਰੀਨ ਹੁੰਦੀ ਹੈ, ਔਰ ਹੈਪਰਿਨ ਹੁੰਦੀ ਹੈ। ਹੈਪਰਿਨ ਬੇਸਿਕਲੀ ਐਮਰਜੈਂਸੀ ਦਿੱਤੀ ਜਾਂਦੀ ਹੈ, ਬਾਅਦ ਵਿੱਚੋਂ ਪੇਸ਼ੈਂਟ ਨੂੰ ਟੈਬਲੇਟਸ ਦਿੱਤੀਆਂ ਜਾਂਦੀਆਂ ਨੇ ਵਾਰਫਰੀਨ ਦੀਆਂ, ਲੇਕਿਨ ਇਹ ਜਿਹੜੀਆਂ ਨੇ ਇੱਦਾਂ ਦੀ ਵਜ੍ਹਾ ਤੋਂ ਨੱਕ 'ਚੋਂ ਨਕਸੀਰ ਜਾਂ ਖੂਨ ਨਿਕਲ ਸਕਦਾ। ਇਹਦੇ ਇਲਾਵਾ ਉਹ ਸਾਰੇ ਲੋਕ ਜੋ ਨੇਜ਼ਲ ਸਪਰੇਅ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਨੇ, ਖ਼ਾਸ ਤੌਰ 'ਤੇ ਜੋ ਸਟੀਰੋਇਡ ਜਿਹੜੇ ਨੇਜ਼ਲ ਸਪਰੇਅ ਹੁੰਦੇ ਨੇ, ਅਗਰ ਤੁਸੀਂ ਜ਼ਿਆਦਾ ਅਰਸੇ ਤੱਕ ਇਸਤੇਮਾਲ ਕਰ ਰਹੇ ਹੋ ਔਰ ਬਹੁਤ ਜ਼ਿਆਦਾ ਕਰ ਰਹੇ ਹੋ ਤਾਂ ਕੀ ਹੁੰਦਾ ਕਿ ਨੱਕ 'ਤੇ ਜੋ ਅੰਦਰ ਵਾਲੀ ਸਰਫੇਸ ਇੱਕ ਟਿਸ਼ੂ ਜਿਹੜਾ ਉਹ ਬਹੁਤ ਪਤਲਾ ਹੋ ਜਾਂਦਾ ਅੰਦਰ, ਔਰ ਉਹਦੀ ਵਜ੍ਹਾ ਤੋਂ ਫਿਰ ਖੂਨ ਵੀ ਨਿਕਲਣਾ ਸ਼ੁਰੂ ਹੋ ਜਾਂਦਾ ਨੱਕ 'ਚੋਂ। ਇਹਦੇ ਇਲਾਵਾ ਕੁਛ ਖੂਨ ਦੇ ਬਿਮਾਰੀਆਂ ਹੁੰਦੀਆਂ ਨੇ,
ਬਲੱਡ ਡਿਸਆਰਡਰਸ ਜੈਸੇ ਹੀਮੋਫੀਲੀਆ ਹੋ ਗਿਆ, ਥ੍ਰੰਬੋਸਾਈਟੋਪੀਨੀਆ ਹੋ ਗਿਆ, ਇਹਨਾਂ 'ਚ ਕੀ ਹੁੰਦਾ ਕਿ ਜਿਹੜਾ ਖੂਨ ਹੈ ਉਹ ਬਹੁਤ ਜ਼ਿਆਦਾ ਪਤਲਾ ਹੋ ਜਾਂਦਾ ਹੈ ਔਰ ਥੋੜ੍ਹੀ ਜਿਹੀ ਵੀ ਚੋਟ ਅਗਰ ਲੱਗ ਜਾਏ ਤਾਂ ਉਹਦੇ ਨਾਲ ਤੁਹਾਨੂੰ ਬਲੀਡਿੰਗ ਸਟਾਰਟ ਹੋ ਜਾਂਦੀ ਹੈ। ਅਗਰ ਬਾਹਰ ਨਹੀਂ ਹੈ, ਜੈਸੇ ਤੁਸੀਂ ਅਗਰ ਇੱਧਰ ਦੇਖ ਰਹੇ ਹੋ ਤਾਂ ਗੋਡੇ ਦੇ ਅੰਦਰ ਬੇਸਿਕਲੀ ਜਿਲ 'ਤੇ ਕੋਈ ਚੋਟ ਲੱਗ ਗਈ ਔਰ ਫੌਰਨ ਜਿਹੜਾ ਬਲੀਡਿੰਗ ਹੋ ਜਾਂਦੀ ਔਰ ਅਕਸਰ ਇਹਨਾਂ ਦੇ ਜਿਹੜੇ ਜੋੜਾਂ ਦੇ ਅੰਦਰ ਵੀ ਬਲੀਡਿੰਗ ਹੋ ਸਕਦੀ ਹੈ। ਇਸ ਲਈ ਇਹ ਵੇ ਕਿ ਔਰ ਇਹਨਾਂ ਨੂੰ ਨੱਕ ਤੋਂ ਵੀ ਖੂਨ ਨਿਕਲ ਸਕਦਾ ਹੈ, ਮਸੂੜਿਆਂ ਤੋਂ ਵੀ ਖੂਨ ਨਿਕਲ ਸਕਦਾ ਹੈ, ਕਿਉਂਕਿ ਇਹ ਕੁਛ ਐਸੇ ਹੀ ਬਲੱਡ ਡਿਸਆਰਡਰਸ ਹੁੰਦੇ ਨੇ। ਇਸੇ ਤਰ੍ਹਾਂ ਲੁਕੀਮੀਆ ਹੁੰਦਾ ਜੋ ਕਿ ਕੈਂਸਰ ਹੈ ਖੂਨ ਦੇ ਸੈਲਸ ਦਾ। ਅਗਰ ਕਿਸੇ ਨੂੰ ਲਿਵਰ ਦੀ ਬਿਮਾਰੀ ਹੈ, ਖਾਸ ਤੌਰ 'ਤੇ ਜੋ ਕ੍ਰੋਨਿਕ ਲਿਵਰ ਡਿਜ਼ੀਜ਼ ਹੁੰਦੀ ਹੈ ਜਿਹਨੂੰ ਅਸੀਂ ਸਿਰੋਸਿਸ ਆਖੀਦਾ, ਜੋ ਬਹੁਤ ਸਾਲਾਂ ਤੱਕ ਚੱਲਦੀ ਹੈ ਔਰ ਉਹਦੇ 'ਚ ਹੁੰਦਾ ਕੀ ਹੈ ਕਿ ਬੇਸਿਕਲੀ ਜੋ ਜਿਗਰ ਹੁੰਦਾ, ਜੋ ਕਿ ਅਗਰ ਤੁਸੀਂ ਇਹਦਾ ਦੇਖੋ ਤਾਂ ਕਿਤਨਾ ਨੋਰਮਲ ਅੱਛਾ ਲੱਗ ਰਿਹਾ ਔਰ ਇਹ ਸਾਰਾ ਜਿਹੜਾ ਖਰਾਬ ਹੈ, ਬੇਸਿਕਲੀ ਇਹਦੀ ਸਕਾਰਿੰਗ ਹੋ ਜਾਂਦੀ ਹੈ ਔਰ ਇਹਦੀ ਵਜ੍ਹਾ ਤੋਂ ਲਿਵਰ ਜਿਹੜਾ ਆਪਣਾ ਕੰਮ ਨਹੀਂ ਕਰ ਸਕਦਾ ਔਰ ਅਗਰ ਲਿਵਰ ਆਪਣਾ ਕੰਮ ਨਹੀਂ ਕਰੇਗਾ ਤਾਂ ਖੂਨ ਜਿਹੜਾ ਵੇ ਜੰਮਦਾ ਨਹੀਂ, ਉਹ ਪਤਲਾ ਹੋਣਾ ਸ਼ੁਰੂ ਹੋ ਜਾਏਗਾ ਔਰ ਉਹਦੇ ਨਾਲ ਬਹੁਤ ਜ਼ਿਆਦਾ ਬਲੀਡਿੰਗ ਹੋ ਸਕਦੀ ਹੈ। ਨੱਕ 'ਚੋਂ ਵੀ ਆ ਸਕਦਾ, ਮੂੰਹ 'ਚੋਂ ਵੀ ਖੂਨ ਆਉਣਾ ਸ਼ੁਰੂ ਹੋ ਜਾਂਦਾ। ਇਹਦੇ ਇਲਾਵਾ ਕੁਛ ਕੈਂਸਰਸ ਹੁੰਦੇ ਨੇ ਜਿਹੜੇ ਕਿ ਨੱਕ 'ਚੋਂ ਖੂਨ ਨਿਕਲਣ ਦੀ ਵਜ੍ਹਾ ਹੋ ਸਕਦੇ ਨੇ। ਖਾਸ ਤੌਰ 'ਤੇ ਇੱਕ ਹੁੰਦਾ ਨੇਜ਼ੋਫੈਰੈਂਜੀਅਲ ਕਾਰਸੀਨੋਮਾ। ਨੇਜ਼ੋਫੈਰੈਂਜੀਅਲ ਕਾਰਸੀਨੋਮਾ ਮਤਲਬ ਕਿ ਇਹ ਜਿਹੜਾ ਤੁਹਾਡਾ ਨੱਕ ਹੈ ਔਰ ਉਹਦੇ ਪਿੱਛੇ ਜਿਹੜਾ ਸਾਡੇ ਗਲੇ ਦਾ ਉੱਪਰ ਵਾਲਾ ਹਿੱਸਾ ਹੁੰਦਾ, ਖਾਸ ਤੌਰ 'ਤੇ ਅਗਰ ਤੁਸੀਂ ਦੇਖੋ ਤਾਂ ਇੱਧਰ ਇੱਕ ਤਸਵੀਰ ਦਿਖਾਇਆ ਵੀ ਗਿਆ ਹੈ ਅਤੇ ਇੱਧਰ ਕੁਛ ਕੈਂਸਰਸ ਹੁੰਦੇ ਨੇ। ਅਗਰ ਕੈਂਸਰ ਹੋ ਜਾਏ ਇਸ ਸਾਰੇ ਪੈਸੇਜ 'ਚ ਅਤੇ ਉਹਦੀ ਵਜ੍ਹਾ ਤੋਂ ਵੀ ਨੱਕ 'ਚੋਂ ਖੂਨ ਆ ਸਕਦਾ ਹੈ। ਇਹਦੇ ਇਲਾਵਾ ਇੱਕ ਕੈਂਸਰ ਮੈਲਾਨੋਮਾ ਹੁੰਦਾ, ਉਹ ਵੀ ਨੱਕ 'ਚੋਂ ਖੂਨ ਆਉਣ ਦੀ ਇੱਕ ਵਜ੍ਹਾ ਹੋ ਸਕਦੀ ਹੈ। ਇਹਦੇ ਇਲਾਵਾ ਸਕੁਏਮਸ ਸੈੱਲ ਕਾਰਸੀਨੋਮਾ ਹੁੰਦਾ। ਸਕੁਏਮਸ ਸੈੱਲ ਕਾਰਸੀਨੋਮਾਸ ਜਿਹੜੇ ਹੁੰਦੇ ਨੇ ਇਹ ਬੇਸਿਕਲੀ ਖਾਸ ਤੌਰ 'ਤੇ ਜੋ ਸਾਡੀ ਸਕਿਨ ਹੁੰਦੀ ਹੈ, ਸਕਿਨ ਜੋ ਸਾਡੀ ਬਾਹਰ ਹੁੰਦੀ ਹੈ, ਜੋ ਐਕਸਪੋਜ਼ਡ ਹੁੰਦੀ ਹੈ ਸਨਲਾਈਟ ਨੂੰ, ਉਹਦੇ ਜ਼ਿਆਦਾ ਹੁੰਦੇ ਨੇ। ਜੈਸੇ ਅਗਰ ਤੁਸੀਂ ਇੱਧਰ ਦੇਖ ਰਹੇ ਹੋ ਤਾਂ ਕੰਨ ਦੇ ਕਰੀਬ ਹੈ, ਇਹ ਉਹਦੇ ਗਾਲ ਦੇ ਉੱਪਰ ਹੈ, ਇਸੇ ਤਰ੍ਹਾਂ ਨੱਕ ਦੇ ਉੱਪਰ ਹੈ। ਇਸ ਤਰ੍ਹਾਂ ਜਿਹੜੇ ਨੇ ਇਹ ਕੈਂਸਰਸ ਹੁੰਦੇ ਨੇ ਔਰ ਇਹ ਜੋ ਕੈਂਸਰਸ ਹੁੰਦੇ ਨੇ ਇਹਨਾਂ ਦੇ ਵਿੱਚ ਖੂਨ ਨਿਕਲ ਸਕਦਾ ਤੁਹਾਡੇ ਨੱਕ 'ਚੋਂ। ਇਹਦੇ ਇਲਾਵਾ ਇੱਕ ਹੋਰ ਕੈਂਸਰ ਹੁੰਦਾ ਮੈਨਿੰਜੀਓਮਾ ਹੁੰਦਾ, ਉਹਦੇ ਵਿੱਚ ਵੀ ਨੱਕ 'ਚੋਂ ਖੂਨ ਨਿਕਲਣ ਦੀ ਸ਼ਿਕਾਇਤ ਹੋ ਸਕਦੀ ਹੈ। ਇਹਦੇ ਇਲਾਵਾ ਕੁਛ ਐਸੇ ਏਰੀਆਜ਼ ਜਾਂ ਕੁਛ ਐਸੇ ਮੌਸਮ ਹੁੰਦੇ ਨੇ ਜਿੱਧਰ ਹਵਾ ਬਹੁਤ ਜ਼ਿਆਦਾ ਖੁਸ਼ਕ ਹੋ ਜਾਂਦੀ ਹੈ ਔਰ ਹਿਊਮਿਡਿਟੀ ਲੋ ਹੋ ਜਾਂਦੀ, ਮਤਲਬ ਇਹ ਕਿ ਉਹੀ ਖੁਸ਼ਕੀ ਹੋ ਜਾਂਦੀ ਹੈ, ਮੋਇਸਚਰ ਨਹੀਂ ਰਹਿੰਦਾ। ਜੈਸੇ ਅਗਰ ਬਹੁਤ ਜ਼ਿਆਦਾ ਸਰਦੀ ਹੋਏ ਤਾਂ ਉਹਦੇ 'ਚ ਹਿਊਮਿਡਿਟੀ ਬਹੁਤ ਘੱਟ ਹੋ ਜਾਂਦੀ ਹੈ, ਡਰਾਈ ਏਅਰ ਹੋ ਜਾਂਦੀ ਹੈ। ਇਸੇ ਤਰ੍ਹਾਂ ਬਹੁਤ ਜ਼ਿਆਦਾ ਗਰਮੀ 'ਚ ਵੀ ਕੁਛ ਜਗ੍ਹਾ 'ਤੇ ਹਵਾ ਬਹੁਤ ਜਿਹੜੀ ਹੈ ਇੱਕ ਤਾਂ ਗਰਮ ਹੁੰਦੀ ਹੈ ਔਰ ਦੂਸਰਾ ਖੁਸ਼ਕ ਹੁੰਦੀ ਹੈ, ਉਹਦੀ ਵਜ੍ਹਾ ਤੋਂ ਵੀ ਲੋਕਾਂ ਨੂੰ ਨੱਕ 'ਚੋਂ ਖੂਨ ਆ ਸਕਦਾ ਹੈ। ਇਹਦੇ ਇਲਾਵਾ ਜੋ ਸੈਂਟਰਲੀ ਹੀਟਡ ਬਿਲਡਿੰਗਸ ਹੁੰਦੀਆਂ ਨੇ, ਖਾਸ ਤੌਰ 'ਤੇ ਜਿਹਦੇ ਸੈਂਟਰਲ AC ਜਾਂ ਹੀਟਰ ਚੱਲ ਰਹੇ ਹੁੰਦੇ ਨੇ ਖਾਸ ਤੌਰ 'ਤੇ ਸਰਦੀਆਂ 'ਚ, ਤਾਂ ਉਹ ਵੀ ਇੱਕ ਵਜ੍ਹਾ ਹੋ ਸਕਦੇ ਨੇ, ਕਿਉਂਕਿ ਇੱਕ ਬਹੁਤ ਹੀ ਕਲੋਜ਼ ਸਿਸਟਮ ਹੁੰਦਾ ਐਸੇ ਘਰਾਂ ਦਾ ਜਾਂ ਬਿਲਡਿੰਗਸ ਦਾ ਔਰ ਸਾਰੀ ਹੀਟ ਅੰਦਰ ਹੀ ਹੋਏਗੀ ਔਰ ਹੀਟ ਵੀ ਹੋਏ ਔਰ ਉਹ ਖੁਸ਼ਕ ਵੀ ਹੋ ਜਾਏ, ਅਗਰ ਹਿਊਮਿਡਿਟੀ ਨਾ ਹੋਏ ਤਾਂ ਉਹਦੀ ਵਜ੍ਹਾ ਤੋਂ ਨੋਜ਼ ਬਲੀਡਿੰਗਸ ਹੋ ਸਕਦੀਆਂ ਨੇ। ਹੁਣ ਐਵੇਂ ਕਿ ਨੋਜ਼ ਬਲੀਡਿੰਗ ਜਿਹੜੀ ਹੁੰਦੀ ਹੈ ਉਹ ਕਿਸ ਤਰ੍ਹਾਂ ਦੀ ਹੁੰਦੀ ਹੈ, ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਹੁੰਦੀ ਹੈ ਜੋ ਨੱਕ ਦੇ ਅੱਗੇ ਸਾਹਮਣੇ ਜੋ ਅੱਗੇ ਵਾਲਾ ਹਿੱਸਾ ਹੁੰਦਾ ਹੈ, ਜੋ ਸਾਨੂੰ ਪਤਾ ਸਾਨੂੰ ਨਜ਼ਰ ਆ ਰਿਹਾ ਹੁੰਦਾ, ਔਰ ਇੱਕ ਹੁੰਦੀ ਹੈ ਜੋ ਪਿੱਛੇ ਹੁੰਦੀ ਹੈ, ਨੱਕ ਦੇ ਪਿੱਛੇ ਹੋ ਰਹੀ ਹੁੰਦੀ ਹੈ। ਅੱਗੇ ਜੋ ਹੁੰਦੀ ਉਹ ਬੇਸਿਕਲੀ ਇਹਦੇ ਵਿੱਚ ਕਿਉਂਕਿ ਨੱਕ ਜਿਹੜਾ ਵੇ ਇੱਧਰ ਬਹੁਤ ਜ਼ਿਆਦਾ ਬਲੱਡ ਸਪਲਾਈ ਇਹਦੀ ਬਹੁਤ ਅੱਛੀ ਹੈ ਅਤੇ ਅਗਰ ਤੁਸੀਂ ਆਹ ਦੇਖ ਰਹੇ ਹੋ ਤਾਂ ਬੇਸਿਕਲੀ ਇੱਕ ਕਾਈਜ਼ਲ ਬੈਕਸ ਪਲੈਕਸਸ ਹੁੰਦਾ ਹੈ, ਬੇਸਿਕਲੀ ਬਹੁਤ ਸਾਰੀਆਂ ਇੱਧਰ ਵੈਸਲਸ ਇਕੱਠੀਆਂ ਹੋਈਆਂ ਹੁੰਦੀਆਂ ਨੇ ਅਤੇ ਇਹਦੀ ਵਜ੍ਹਾ ਤੋਂ ਜੇ ਅਗਰ ਇੱਧਰ ਕੋਈ ਚੋਟ ਲੱਗਦੀ ਹੈ ਜਾਂ ਕਿਸੇ ਵੀ ਵਜ੍ਹਾ ਤੋਂ ਅਗਰ ਖੂਨ ਨਿਕਲਦਾ ਹੈ ਤਾਂ ਉਹ ਬੇਸਿਕਲੀ ਇਹ ਜਿਹੜੀਆਂ ਖੂਨ ਦੀਆਂ ਨਾਲੀਆਂ ਹੁੰਦੀਆਂ ਨੇ ਛੋਟੀਆਂ ਛੋਟੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ ਅਤੇ ਉਹਨਾਂ ਨੂੰ ਬ੍ਰੇਕ ਹੋ ਜਾਂਦਾ ਅਤੇ ਉਹਦੀ ਵਜ੍ਹਾ ਤੋਂ ਬਲੱਡ ਜਿਹੜਾ ਵੇ ਉਹ ਖੂਨ ਵਿੱਚੋਂ ਨੱਕ 'ਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ ਔਰ ਉਹਨੂੰ ਇਸੀ ਵਜ੍ਹਾ ਤੋਂ ਇਹਨੂੰ ਆਖਿਆ ਜਾਂਦਾ ਕਿ ਤੁਸੀਂ ਜਦੋਂ ਵੀ ਖੂਨ ਰੋਕਣਾ ਅਤੇ ਇਸ ਹਿੱਸੇ ਨੂੰ ਪ੍ਰੈਸ ਕਰੋ, ਕਿਉਂਕਿ ਇਸ ਹਿੱਸੇ 'ਚ ਸਾਰੀਆਂ ਖੂਨ ਦੀਆਂ ਨਾਲੀਆਂ ਹੁੰਦੀਆਂ ਨੇ ਅਤੇ ਅਗਰ ਇਹਨੂੰ ਅਸੀਂ ਪ੍ਰੈਸ ਕਰਾਂਗੇ ਤਾਂ ਖੂਨ ਆਉਣਾ ਬੰਦ ਹੋ ਜਾਂਦਾ। ਔਰ ਜੋ ਨੱਕ ਦੇ ਪਿੱਛੇ ਦੀ ਤਰਫ ਅੰਦਰ ਦੀ ਸਾਈਡ 'ਤੇ ਜੋ ਖੂਨ ਨਿਕਲਦਾ ਹੈ ਉਹ ਬੇਸਿਕਲੀ ਆਰਟਰੀ ਹੁੰਦੀ ਹੈ, ਜਿਹਨੂੰ ਅਸੀਂ ਸਫੀਨੋ ਪੈਲਾਟਾਈਨ ਆਰਟਰੀ ਆਖੀਦਾ ਔਰ ਉਹ ਅਕਸਰ ਐਸਾ ਹੁੰਦਾ ਕਿ ਖੂਨ ਜਿਹੜਾ ਵੇ ਉਹ ਬਾਹਰ ਨਹੀਂ ਆਉਂਦਾ, ਅਕਸਰ ਗਲੇ 'ਚ ਹੀ ਹੋ ਰਿਹਾ ਹੁੰਦਾ ਔਰ ਗਲੇ ਤੋਂ ਫਿਰ ਤੁਹਾਡੇ ਨੀਚੇ ਮਿਹਦੇ 'ਚ ਵੀ ਜਾ ਸਕਦਾ, ਜਿਹਦੀ ਵਜ੍ਹਾ ਤੋਂ ਉਲਟੀ ਵਗੈਰਾ ਵੀ ਆ ਸਕਦੀ ਹੈ, ਤਾਂ ਇੱਕ ਹੋਰ ਸੀਰੀਅਸ ਕੰਪਲੀਕੇਸ਼ਨ ਹੋ ਜਾਂਦੀ ਹੈ। ਇਲਾਜ ਇਹਦਾ ਇਸੇ ਤਰ੍ਹਾਂ ਕਰੀਦਾ ਹੈ, ਇੱਕ ਤਾਂ ਵੇ ਕਿ ਜੈਸੇ ਮੈਂ ਅਗਰ ਤੁਸੀਂ ਦੇਖੋ ਕਿ ਤੁਸੀਂ ਡਾਇਰੈਕਟ ਇਹਦੇ 'ਤੇ ਪ੍ਰੈਸ਼ਰ ਜਿਹੜਾ ਵੇ ਉਹ ਤੁਸੀਂ ਅਪਲਾਈ ਕਰੋ ਔਰ ਉਸ ਜਗ੍ਹਾ 'ਤੇ ਅਪਲਾਈ ਕਰੋ ਜਿੱਧਰ ਉਹ ਪਲੈਕਸਿਸ ਹੈ ਆਰਟਰੀਜ਼ ਦਾ, ਔਰ ਇਹ ਸਹੀ ਤਰੀਕਾ ਹੈ ਕਿ ਕਿਸ ਤਰ੍ਹਾਂ ਤੁਸੀਂ ਕਰਨਾ ਔਰ ਇਹ ਗਲਤ ਤਰੀਕਾ ਹੈ ਕਿ ਤੁਸੀਂ ਪੇਸ਼ੈਂਟ ਨੂੰ ਪਿੱਛੇ ਨਹੀਂ ਲਿਟਾਉਣਾ, ਉਹਦਾ ਸਿਰ ਪਿੱਛੇ ਨਹੀਂ ਕਰਨਾ, ਨਾ ਹੀ ਉਹਦਾ ਵੇ ਕਿ ਹੱਡੀ ਦੇ ਉੱਪਰ ਪ੍ਰੈਸ਼ਰ ਕਰਨਾ, ਬਲਕਿ ਇਸ ਤਰ੍ਹਾਂ ਤੁਸੀਂ ਇੱਕ ਤਾਂ ਪੇਸ਼ੈਂਟ ਨੂੰ ਕੋਸ਼ਿਸ਼ ਕਰੋ ਕਿ ਬਿਠਾ ਦਿਓ ਬਿਲਕੁਲ ਸਿੱਧਾ ਜਾਂ ਖੜਾ ਕਰ ਦਿਓ ਔਰ ਉਹਦਾ ਸਿਰ ਅੱਗੇ ਦੀ ਤਰਫ
ਕਰਕੇ ਤੇ ਉਹਦੇ ਜਿਹੜੀ ਇਹ ਨੱਕ ਦਾ ਅੱਗੇ ਵਾਲਾ ਹਿੱਸਾ ਹੈ ਇਧਰ ਜਿਹੜਾ ਵੇ ਆਪਣੀ ਪਹਿਲੀ ਜਿਹੜੀ ਉਂਗਲੀ ਔਰ ਜਿਹੜਾ ਅੰਗੂਠਾ ਉਹਦੇ ਨਾਲ ਅੱਛੀ ਤਰ੍ਹਾਂ ਪ੍ਰੈਸ਼ਰ ਦਿਓ ਪੂਰੇ 10 ਮਿੰਟ ਵਾਸਤੇ ਕੰਟੀਨਿਊਸਲੀ। ਫਿਰ ਉਹਨੂੰ ਛੋੜ ਕੇ ਦੇਖੋ, ਅਗਰ ਸਹੀ ਹੋ ਜਾਏ ਤਾਂ ਠੀਕ ਹੈ, ਨਹੀਂ ਹੈ ਤਾਂ 10 ਮਿੰਟ ਹੋਰ ਬਿਲਕੁਲ ਵੈਸੇ ਹੀ ਪ੍ਰੋਸੈਸ ਜਿਹੜਾ ਉਹਨੂੰ ਰਿਪੀਟ ਕਰੋ। ਫਿਰ ਵੀ ਅਗਰ ਨਹੀਂ ਹੋ ਰਹੀ ਤਾਂ ਫਿਰ ਤੁਸੀਂ ਹਸਪੀਟਲ ਲੈ ਕੇ ਜਾਓ। ਹਸਪੀਟਲ ਵਿੱਚ ਕੀ ਹੁੰਦਾ ਕਿ ਤੁਸੀਂ ਐਮਰਜੈਂਸੀ ਰੂਮ ਵਿੱਚ ਹੀ ਚਾਹੀਦਾ, ਉਹਦੇ 'ਚ ਕੁਛ ਆਪਸ਼ਨਸ ਹੁੰਦੀਆਂ ਨੇ। ਇੱਕ ਤਾਂ ਹੁੰਦਾ ਕਿ ਡਾਕਟਰ ਜਿਹੜੇ ਨੇ ਉਹ ਨੇਜ਼ਲ ਪੈਕਿੰਗ ਕਰ ਦਿੰਦੇ ਨੇ। ਨੇਜ਼ਲ ਪੈਕਿੰਗ ਅਗਰ ਤੁਸੀਂ ਇੱਧਰ ਦੇਖ ਰਹੇ ਹੋ ਤਾਂ ਇਸ ਤਰ੍ਹਾਂ ਇੱਕ ਪੈਕ ਹੁੰਦਾ, ਉਹ ਤੁਹਾਡੇ ਨੱਕ 'ਚ ਡਾਲ ਦਿੱਤੇ ਜਾਂਦੇ ਨੇ। ਇਸ ਤਰ੍ਹਾਂ ਦੇ ਕੁਛ ਪੈਕਸ ਹੁੰਦੇ ਨੇ। ਕੁਛ ਪੈਕਸ ਐਸੇ ਹੁੰਦੇ ਨੇ ਜੋ ਨੱਕ ਅਗਰ ਰੱਖ ਦਿੱਤੇ ਜਾਣ ਤਾਂ ਖੁਦ ਹੀ ਡਿਜ਼ੋਲਵ ਹੋ ਜਾਂਦੇ ਨੇ ਕੁਛ ਦਿਨਾਂ ਬਾਅਦ, ਔਰ ਤੁਹਾਨੂੰ ਉਹਨਾਂ ਨੂੰ ਨਿਕਾਲਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਦੂਸਰੀ ਆਪਸ਼ਨ ਹੁੰਦੀ ਹੈ ਕਿ ਅਗਰ ਇਹਦੇ ਨਾਲ ਵੀ ਬਲੀਡਿੰਗ ਨਹੀਂ ਕੰਟਰੋਲ ਹੋ ਰਹੀ ਤਾਂ ਕਾਟਰੀ ਕੀਤੀ ਜਾਂਦੀ ਹੈ। ਕਾਟਰੀ ਬੇਸਿਕਲੀ ਦੋ ਤਰ੍ਹਾਂ ਕੀਤੀ ਜਾਂਦੀ ਹੈ। ਇੱਕ ਕੈਮੀਕਲ ਹੁੰਦਾ ਹੈ, ਅਗਰ ਤੁਸੀਂ ਇੱਧਰ ਦੇਖ ਰਹੇ ਹੋ ਤਾਂ ਜਿਹੜਾ ਇੱਕ ਸਵਾਬ ਜਿਹਾ ਲੈ ਕੇ ਉਹਦੇ ਉੱਪਰ ਕੈਮੀਕਲ ਲਗਾ ਕੇ ਅਤੇ ਉਹਨੂੰ ਨੱਕ ਦੇ ਵਿੱਚ ਡਾਲੀਦਾ, ਅਤੇ ਜਿੱਧਰ ਉਹ ਖੂਨ ਦੀਆਂ ਨਾਲੀਆਂ ਹੁੰਦੀਆਂ ਨੇ ਜੋ ਕਿ ਬਲੀਡ ਕਰ ਰਹੀਆਂ ਹੁੰਦੀਆਂ ਨੇ ਉਹਨੂੰ ਉਹ ਖ਼ਤਮ ਕਰ ਦਿੰਦੇ ਨੇ, ਅਤੇ ਫਿਰ ਬਲੀਡਿੰਗ ਸਟੋਪ ਹੋ ਜਾਂਦੀ ਹੈ। ਇਹਦੇ ਇਲਾਵਾ ਇੱਕ ਕਾਟਰੀ ਦੀ ਮਸ਼ੀਨ ਹੁੰਦੀ ਹੈ ਛੋਟੀ ਜਿਹੀ, ਇਹਦੇ ਨਾਲ ਬੇਸਿਕਲੀ ਇਲੈਕਟ੍ਰਿਕ ਤਰੀਕਾ ਹੁੰਦਾ ਅਤੇ ਉਹ ਜਿਹੜੀਆਂ ਵੈਸਲਸ ਬਲੀਡ ਕਰ ਰਹੀਆਂ ਹੁੰਦੀਆਂ ਨੇ, ਜਿੱਥੋਂ ਖੂਨ ਨਿਕਲ ਰਿਹਾ ਹੁੰਦਾ, ਉਹਨਾਂ ਨੂੰ ਬਲੌਕ ਕਰਨ ਵਿੱਚ ਹੈਲਪ ਕਰਦਾ। ਔਰ ਇਹਦੇ ਇਲਾਵਾ ਕੀ ਹੈ ਕਿ ਸਰਜਰੀ ਅਗਰ ਕੀਤੀ ਜਾਏ ਤਾਂ ਪਹਿਲੇ ਤਾਂ ਓਪਨ ਹੁੰਦੀ ਸੀ, ਲੇਕਿਨ ਇਹ ਕਿ ਐਂਡੋਸਕੋਪਿਕ ਜਿਹੜੀਆਂ ਆਪਸ਼ਨਸ ਨੇ ਉਹ ਅਵੇਲੇਬਲ ਨੇ। ਪੂਰਾ ਬੇਸਿਕਲੀ ਜਨਰਲ ਐਨੈਸਥੀਸੀਆ ਦਿੱਤਾ ਜਾਂਦਾ, ਔਰ ਉਹਦੇ ਬੇਸਿਕਲੀ ਦੇਖਿਆ ਜਾਂਦਾ ਕਿ ਕਿਹੜੀ ਆਰਟਰੀ ਜੋ ਬਲੀਡ ਕਰ ਰਹੀ ਹੈ, ਫਿਰ ਉਹਦੇ ਅਕੋਰਡਿੰਗ ਉਸ ਆਰਟਰੀ ਨੂੰ ਬਲੌਕ ਕੀਤਾ ਜਾਂਦਾ ਜਾਂ ਟਾਈ ਕੀਤਾ ਜਾਂਦਾ ਤਾਂ ਕਿ ਬਲੀਡਿੰਗ ਸਟੋਪ ਕੀਤੀ ਜਾਏ। ਇਹਦੇ ਇਲਾਵਾ ਕੁਛ ਮੈਡੀਸਨਸ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਵੇਜ਼ੋ ਕੰਸਟਰਕਟਿਵ ਮੈਡੀਸਨਸ ਆਖੀਦਾ ਹੈ। ਖਾਸ ਤੌਰ 'ਤੇ ਅਗਰ ਤੁਹਾਡੇ ਕੋਲ ਫਿਨਾਈਲੈਫਰੀਨ ਜਾਂ ਆਕਸੀਮੈਟਾਜ਼ੋਲੀਨ ਜੈਸੇ ਨੇਜ਼ਲ ਸਪਰੇਜ਼ ਨੇ, ਤੁਸੀਂ ਫੌਰਨ ਉਹ ਵੀ ਇਸਤੇਮਾਲ ਕਰ ਸਕਦੇ ਹੋ। ਉਹ ਕਿਉਂਕਿ ਵੈਸਲਸ ਨੂੰ ਕੰਸਟ੍ਰਿਕਟ ਕਰਦੇ ਨੇ, ਬਲੌਕ ਕਰਦੇ ਨੇ, ਅਤੇ ਉਹਦੇ ਨਾਲ ਫੌਰਨ ਜੋ ਖੂਨ ਹੈ ਉਹ ਰੁਕ ਜਾਂਦਾ। ਇਹਦੇ ਇਲਾਵਾ ਕੁਛ ਦਵਾਈਆਂ, ਇੱਕ ਟ੍ਰਿਨੈਕਜ਼ੈਮਿਕ ਐਸਿਡ ਹੁੰਦੇ ਨੇ, ਉਹਦੇ ਕੈਪਸੂਲਸ ਆਉਂਦੇ ਨੇ, ਉਹ ਵੀ ਬਲੱਡ ਨੂੰ ਖਾਸ ਤੌਰ 'ਤੇ ਜੋ ਪੇਸ਼ੈਂਟ ਹੀਮੋਫੀਲੀਆ ਵਗੈਰਾ ਦੇ ਹੁੰਦੇ ਨੇ ਉਹਨਾਂ 'ਚ ਬਹੁਤ ਹੈਲਪਫੁਲ ਹੁੰਦਾ। ਲੇਕਿਨ ਇਹ ਵਾਲੀਆਂ ਮੈਡੀਸਨਸ ਤੁਸੀਂ ਖੁਦ ਨਹੀਂ ਇਸਤੇਮਾਲ ਕਰਨੀਆਂ, ਇਹ ਤੁਹਾਨੂੰ ਡਾਕਟਰਸ ਦੇਖ ਕੇ ਤੁਹਾਡੇ ਜੋ ਵੀ ਮਸਲਾ ਉਹਦੇ ਮੁਤਾਬਿਕ ਤੁਹਾਨੂੰ ਪ੍ਰਿਸਕ੍ਰਾਈਬ ਕਰਨ ਦੇ। ਹੁਣ ਐਵੇਂ ਕਿ ਇਹ ਜੋ ਅਗਰ ਤੁਸੀਂ ਨੱਕ ਤੋਂ ਜੋ ਖੂਨ ਨਿਕਲ ਰਿਹਾ ਹੋਵੇ, ਅਗਰ ਤੁਸੀਂ ਉਹਦਾ ਫੌਰੀ ਇਲਾਜ ਨਹੀਂ ਕਰ ਰਹੇ ਜਾਂ ਬਹੁਤ ਜ਼ਿਆਦਾ ਨਿਕਲ ਰਿਹਾ ਔਰ ਵਕਫੇ ਨਾਲ ਨਿਕਲ ਰਿਹਾ, ਤੁਸੀਂ ਡਾਕਟਰਸ ਕੋਲ ਨਹੀਂ ਜਾ ਰਹੇ, ਅਤੇ ਉਹਦੇ ਕੰਪਲੀਕੇਸ਼ਨਸ ਕੀ ਹੋ ਸਕਦੇ ਨੇ। ਇੱਕ ਤਾਂ ਕਿ ਬਲੱਡ ਪ੍ਰੈਸ਼ਰ ਬਹੁਤ ਲੋ ਹੋ ਜਾਂਦਾ, ਦੂਸਰਾ ਇਹ ਕਿ ਬਲੱਡ ਪ੍ਰੈਸ਼ਰ ਲੋ ਹੋਣ ਦੀ ਵਜ੍ਹਾ ਤੋਂ ਚੱਕਰ ਆਉਂਦੇ ਨੇ, ਔਰ ਜੋ ਪੇਸ਼ੈਂਟ ਹੈ ਉਹ ਬੇਹੋਸ਼ ਵੀ ਹੋ ਸਕਦੇ ਨੇ। ਔਰ ਇਹ ਕਿ ਇਸ ਚੀਜ਼ ਨੂੰ ਖੂਨ ਜੋ ਆਉਂਦਾ ਨੱਕ 'ਚ, ਉਹਨੂੰ ਰੋਕਣ ਦੇ ਤਰੀਕੇ ਕੀ ਹੁੰਦੇ ਨੇ, ਕਿ ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਤੋਂ ਬਚ ਸਕਦੇ ਹੋ। ਇੱਕ ਤਾਂ ਕਿ ਉਹ ਸਾਰੇ ਲੋਕ ਜਿਨ੍ਹਾਂ ਨੂੰ ਐਲਰਜੀਸ ਦੇ ਇਸ਼ੂਜ਼ ਨੇ, ਖਾਸ ਤੌਰ 'ਤੇ ਐਲਰਜਿਕ ਰਾਈਨਾਈਟਿਸ ਹੈ ਜਾਂ ਸਾਈਨੋਸਾਈਟਿਸ ਹੈ, ਜਾਂ ਉਹਨਾਂ ਦਾ ਸੈਪਟਮ ਟੇੜਾ ਹੈ ਜਾਂ ਨੱਕ ਦੀ ਹੱਡੀ ਟੇੜੀ ਹੈ, ਅਤੇ ਤੁਸੀਂ ਕੋਸ਼ਿਸ਼ ਕਰੋ ਕਿ ਜੋ ਨੇਜ਼ਲ ਸਪਰੇਸ ਤੁਸੀਂ ਯੂਜ਼ ਕਰ ਰਹੇ ਹੋ ਆਪਣੇ ਡਾਕਟਰ ਦੇ ਮਸ਼ਵਰੇ ਦੇ ਨਾਲ ਬਹੁਤ ਸਹੀ ਤਰੀਕੇ ਦੇ ਨਾਲ ਉਹਦਾ ਇਸਤੇਮਾਲ ਕਰੋ। ਇਹਦੇ ਇਲਾਵਾ ਅਗਰ ਤੁਸੀਂ ਐਸਪਰੀਨ, ਵਾਰਫਰੀਨ ਜੈਸੀਆਂ ਦਵਾਈਆਂ ਇਸਤੇਮਾਲ ਕਰ ਰਹੇ ਹੋ ਤਾਂ ਉਹ ਵੀ ਤੁਸੀਂ ਆਪਣੇ ਡਾਕਟਰ ਦੇ ਮਸ਼ਵਰੇ ਦੇ ਨਾਲ ਉਹ ਤੁਹਾਡੀ ਡੋਜ਼ ਸੈੱਟ ਕਰਨ ਦੇ ਕਿ ਕਿੰਨੀ ਤੁਸੀਂ ਲੈਣੀ ਹੈ, ਔਰ ਫਰੀਕੁਐਂਟ ਆਪਣੇ ਤੁਸੀਂ ਡਾਕਟਰ ਦੇ ਨਾਲ ਫੋਲੋਅਪਸ ਕਰਨੇ ਨੇ, ਚੈੱਕਅਪਸ ਕਰਾਉਣੇ ਨੇ। ਇਹਦੇ ਇਲਾਵਾ ਅਗਰ ਤੁਸੀਂ ਬਾਈਕ ਚਲਾਉਂਦੇ ਹੋ ਤਾਂ ਤੁਸੀਂ ਹਮੇਸ਼ਾ ਆਪਣਾ ਹੈਲਮਟ ਦਾ ਇਸਤੇਮਾਲ ਕਰਨਾ, ਕਿਉਂਕਿ ਹੈਲਮਟ ਕਿਉਂਕਿ ਅਕਸਰ ਬਾਈਕ ਇੰਜਰੀਜ਼ ਜਿਹੜੀਆਂ ਨੇ ਬਹੁਤ ਕਾਮਨ ਨੇ, ਲੇਕਿਨ ਅਗਰ ਤੁਸੀਂ ਹੈਲਮਟ ਪਹਿਨਿਆ ਹੋਏ ਤਾਂ ਨਾ ਸਿਰਫ ਹੈ ਕਿ ਤੁਹਾਡਾ ਨੱਕ ਔਰ ਚਿਹਰਾ ਬਚਦਾ, ਬਲਕਿ ਤੁਹਾਡਾ ਜੋ ਦਿਮਾਗ ਹੈ, ਜੋ ਸਿਰ ਹੈ, ਉਹ ਵੀ ਬਚ ਜਾਂਦਾ। ਗਰਦਨ ਤਾਂ ਨਹੀਂ, ਲੇਕਿਨ ਹੈ ਕਿ ਤੁਹਾਡਾ ਜੋ ਉੱਪਰ ਵਾਲਾ ਜੋ ਹਿੱਸਾ ਉਹ ਕਵਰਡ ਰਹਿੰਦਾ। ਇਹਦੇ ਇਲਾਵਾ ਇਹ ਹੈ ਕਿ ਤੁਸੀਂ ਉਹਨਾਂ ਇਲਾਕਿਆਂ ਜਿੱਧਰ ਬਹੁਤ ਜ਼ਿਆਦਾ ਖੁਸ਼ਕੀ ਹੈ, ਬਹੁਤ ਜ਼ਿਆਦਾ ਹਵਾ ਬਹੁਤ ਜ਼ਿਆਦਾ ਖੁਸ਼ਕ ਹੈ, ਕਿਸੇ ਵੀ ਵਜ੍ਹਾ ਤੋਂ, ਕਿਸੇ ਵੀ ਮੌਸਮ ਹੈ, ਅਤੇ ਤੁਸੀਂ ਹਿਊਮਿਡੀਫਾਇਰ ਜਿਹੜੇ ਹੁੰਦੇ ਨੇ ਤੁਸੀਂ ਕੋਸ਼ਿਸ਼ ਕਰੋ ਕਿ ਉਹਨਾਂ ਦਾ ਇਸਤੇਮਾਲ ਕਰੋ ਘਰ ਦੇ ਅੰਦਰ, ਖਾਸ ਤੌਰ 'ਤੇ, ਕਿਉਂਕਿ ਥੋੜ੍ਹਾ ਜਿਹਾ ਮੋਇਸਚਰ ਜਿਹੜਾ ਵੇ ਉਹ ਘਰ ਵਿੱਚ ਡਿਵੈਲਪ ਹੋ ਜਾਏਗਾ। ਇਹਦੇ ਇਲਾਵਾ ਇਹ ਕਿ ਤੁਸੀਂ ਕੋਸ਼ਿਸ਼ ਕਰੋ ਕਿ ਖਾਸ ਤੌਰ 'ਤੇ ਬੱਚਿਆਂ ਨੂੰ ਵੀ ਦੱਸੋ, ਖੁਦ ਵੀ ਕੋਸ਼ਿਸ਼ ਕਰੋ ਕਿ ਕਦੀ ਵੀ ਆਪਣਾ ਨੱਕ ਜੋ ਅਗਰ ਤੁਸੀਂ ਸਾਫ਼ ਕਰ ਰਹੇ ਹੋ ਜਾਂ ਉਹਨੂੰ ਬਲੋ ਕਰ ਰਹੇ ਹੋ ਤਾਂ ਬਹੁਤ ਜ਼ਿਆਦਾ ਜ਼ੋਰ ਨਾਲ ਨਹੀਂ ਕਰਨਾ, ਕਿਉਂਕਿ ਅਗਰ ਬਹੁਤ ਜ਼ਿਆਦਾ ਜ਼ੋਰ ਨਾਲ ਕਰੋ ਤਾਂ ਜਿਹੜੀਆਂ ਛੋਟੀਆਂ ਛੋਟੀਆਂ ਆਰਟਰੀਜ਼ ਹੁੰਦੀਆਂ ਨੇ ਬ੍ਰੇਕ ਹੋ ਜਾਂਦੀਆਂ ਅਤੇ ਉਹਦੇ ਨਾਲ ਬਲੀਡਿੰਗ ਹੋ ਸਕਦੀ ਹੈ। ਇਹਦੇ ਇਲਾਵਾ ਕਿ ਤੁਸੀਂ ਆਪਣੀ ਡਾਈਟ ਦਾ ਬਹੁਤ ਜ਼ਿਆਦਾ ਖਿਆਲ ਰੱਖੋ। ਡਾਈਟ ਜਿਹੜੀ ਬਹੁਤ ਅੱਛੀ ਹੁੰਦੀ ਹੈ, ਇੱਕ ਤਾਂ ਤੁਸੀਂ ਪੋਟੈਸ਼ੀਅਮ ਰਿਚ ਜਿਹੜੀ ਡਾਈਟ ਹੈ, ਜੈਸੇ ਕੇਲੇ ਹੋ ਗਏ, ਤੁਸੀਂ ਉਹਦਾ ਇਸਤੇਮਾਲ ਕਰੋ। ਆਇਰਨ ਰਿਚ ਜਿਹੜੀ ਡਾइट है, जैसे कि गोश्त हो गया, जैसे बीफ हो गया, लैम हो गया, सेब हो गए, विटामिन सी का इस्तेमाल करो। विटामिन के रिच फूड्स होंदियां ने, जितनियां भी साडियां सब्स लीफी वैजीटेबल्स ने उन्हां दा इस्तेमाल करो। और जो चीज़ां तुहानूं हर हालत तो नहीं असी इस्तेमाल करी दियां ने,
ਲੇਕਿਨ ਐਵੇਂ ਕਿ ਤੁਸੀਂ ਉਹਨਾਂ ਦਾ ਜੋ ਇਸਤੇਮਾਲ ਹੈ, ਅਗਰ ਤੁਹਾਨੂੰ ਨੱਕ 'ਚੋਂ ਨਕਸੀਰ ਆ ਰਹੀ ਹੈ, ਖੂਨ ਨਿਕਲ ਰਿਹਾ ਜਾਂ ਹੋਰ ਕੋਈ ਅੰਡਰਲਾਈਨ ਪ੍ਰੋਬਲਮ ਹੈ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਜੋ ਕੈਫੀਨੇਟਿਡ ਡਰਿੰक्स है जैसे चाय कॉफ़ी ਉਹਦਾ ਬਹੁਤ ਜ਼ਿਆਦਾ ਇਸਤੇਮਾਲ ਨਾ ਕਰੋ, ਕਰ ਰਹੇ ਹੋ ਤਾਂ ਬਹੁਤ ਥੋੜਾ ਕਰੋ, ਚਾਕਲੇਟ ਵਗੈਰਾ ਵੀ, ਔਰ ਜੋ ਸਪਾਈਸੀ ਔਰ ਬਹੁਤ ਜ਼ਿਆਦਾ ਜੋ ਆਇਲੀ ਖਾਣੇ ਨੇ ਉਹਨਾਂ ਤੋਂ ਵੀ ਤੁਸੀਂ ਪਰਹੇਜ਼ ਕਰੋ। ਤੇ ਬਸ ਇਹ ਸੀ ਅੱਜ ਦੀ ਵੀਡੀਓ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ, ਔਰ ਜੋ ਸਾਰੀ ਅੱਛੀ ਅੱਛੀ ਮਾਲੂਮਾਤ ਸ਼ੇਅਰ ਕੀਤੀ ਹੈ ਤੁਸੀਂ ਉਹ ਤੋਂ ਭਰਪੂਰ फ़ायदा ਉਠਾਓਗੇ ਇਨਸ਼ਾਅੱਲਾ ਤਾਲਾ। ਔਰ ਅਗਰ ਕੋਈ ਸਵਾਲ ਹੈ ਤੁਸੀਂ ਨੀਚੇ ਕਮੈਂਟਸ ਬਾਕਸ ਵਿੱਚ ਪੁੱਛ ਸਕਦੇ ਹੋ, ਔਰ ਮੇਰਾ ਈਮੇਲ ਆਈਡੀ ਮੇਰੇ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ, ਤੁਸੀਂ ਈਮੇਲ ਵੀ ਕਰ ਸਕਦੇ ਹੋ। ਔਰ ਫੈਮਿਲੀ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰੋ, ਅੱਛੀ ਮਾਲੂਮਾਤ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਹੈ। ਔਰ ਬਸ ਤੁਸੀਂ ਆਪਣਾ ਖਿਆਲ ਰੱਖਣਾ, ਮਿਲਨੇ ਆਪਣੀ ਅਗਲੀ ਵੀਡੀਓ ਵਿੱਚ ਇਨਸ਼ਾਅੱਲਾ ਤਾਲਾ।